अपना होस्ट शाहिद शबीर बाबा जी और इंतज़ार दियाँ कड़ियाँ होइयाँ ख़त्म और असी रेडियो साढ़े वाला दी टीम नू लैके रेडियो साढ़े वाला 87.8 FM रेडियो तो असी थानू प्रोग्राम दिखा रहे हैं और खसूसी प्रोग्राम जड़ा है दरबार साहिब करतारपुर का जो लांघा शुरू हो रहा सी असी उस वेले भी तुहाडे कोल हाज़र होए सां और असी तुहानू दस्या सी कि भी किस तरह यह प्रोजेक्ट होएगा। देखो उस गल नूं तकरीबन एक साल होने वाला और प्रोजेक्ट तकरीबन 90% जिहड़ा वो मुकम्मल हो चुका और उहदी फिनिशिंग का काम जारी यानी कि टाइलिंग लग रही है, फ्लोरिंग हो रही है, इलैक्ट्रिक वायरस का काम किया जा रहा है और जिहड़ियां फिनिशिंग दे विच जिहड़ियां चीज़ां ने उस दौरान तुसीं इह कह लवो कि सानूं बहुत ज़्यादा सारा कुछ ऐसा सुनने नूं मिलता जिहड़ा कि नहीं सी मिलना चाहिए और बहुत ज़्यादा सारे दोस्त ऐसे ने कि जिन्हां ने इतराज़ किए बहुत ज़्यादा सारिया चीज़ों के उत्ते और क्या कि भई दरबार साहिब करतारपुर का काम पता नहीं रुक गया या की होया जिस तरह के पिछे बहुत ज़्यादा सारे मामला चल रहे सन कि उन्होंने लैके शायद पाकिस्तानी सरकार ने करतारपुर साहिब के उत्ते काम जड़ा और रुकवा दिता। देखो तुसी तुहाडे सामने मशीनरी चल रही है, हाँ जी मशीनरी चल रही है और सारा कुछ जड़ा वो काम जड़ा वो लगा है और तुसी ए हैरान हो जाओगे सुन के कि भी तीन शिफ्टां विच काम चल रहा है यानी कि एक रात नूं काम कर रही है, एक सुबह काम कर रही है और एक शाम नूं काम कर रही है। ये चार शिफ्टां तीन शिफ्टां विच सॉरी काम हो रहा, 8-8 घंटे की शिफ्ट है एक, तो काम किस तरह रुक सकता है। लेकिन अफसोस नाल कहना पवेगा कि ईस्ट पंजाब तो जिहड़ियां दो तीन खबरां आईयां उन्होंने तो मैनूं बहुत दुख होया कि जिस तरह कह लो तुसीं कि खालसा कॉलेज दे विच सुब्रमीनियम ने क्या कि भी किसी तरीके नाल भी करतारपुर साहिब कोरीडोर जिहड़ा उहदा काम नहीं होना चाहिए, उन्हों रोक देना चाहिए जिथे ही हैगा। वो कौन होंगे ने सुब्रमीनियम साहब कौन होंगे ने कि भी पाकिस्तान के मामलों के दखल देने वाले या पाकिस्तान जो खालसा पंथ वास्ते कर रहा है वो कौन होंगे ने कहने वाले इस चीज़ के उत्ते। लेकिन बहुत दुख वाली गल है और बहुत अफसोस वाली गल है कि उन्हों की सोच जी है वह पॉजिटिव नहीं है। नाल दी नाल फिर मैं तुहानूं मैं जिक्र करता चला कि सिरसा साहब ने बड़ा रौला चुकया होया है कि जनाब अली जी पाकिस्तान जिहड़ा है $20 की डिमांड कर रहा है दरबार साहिब की फीस। उन्होंने कोई बंदा पूछे कि तुसीं सिरसा साहब अपनी अकल नूं हाथ मारो, जिहड़ा तुहानूं काम मिलिया है कमेटी वालों तुसीं अपना वो काम क्यों नहीं करते बल्कि तुसीं लोगों नूं रोक टोक लाई हुई है। सो तुहानूं अपना काम करना चाहिए, जिहड़े $20 जिहड़ी है ਉਹ ਸਿਰਫ ਔਰ ਸਿਰਫ ਪ੍ਰੋਸੈਸ ਫੀਸ ਹੈ ਜਦੋਂ ਤੁਸੀਂ ਇੰਟਰ ਹੋਵੋਗੇ ਕਰਤਾਰਪੁਰ ਕੋਰੀਡੋਰ ਲਾਂਘੇ ਦੇ ਅੰਦਰ, ਠੀਕ ਹੈ ਜੀ। ਉਹ ਪ੍ਰੋਸੈਸ ਫੀਸ ਹੈ ਸਿਰਫ ਔਰ ਸਿਰਫ, ਵੀਜ਼ੇ ਦੀ ਫੀਸ ਨਹੀਂ ਹੈ, ਨਾ ਹੀ ਨਾ ਤੁਹਾਨੂੰ ਇੱਥੇ ਕਿਸੇ ਲੰਗਰ ਜਿਹੜਾ ਉਹ ਸਰਕਾਰ ਵੱਲੋਂ ਹੋਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਕੜਾਹ ਪ੍ਰਸ਼ਾਦ, ਪੀਣੀ ਪ੍ਰਸ਼ਾਦ, ਜਿੰਨੀਆਂ ਚੀਜ਼ਾਂ ਵੀ ਨੇ ਇੱਥੇ ਤੁਹਾਨੂੰ ਫੈਸਿਲਿਟੀਜ਼ ਹੋਣਗੀਆਂ ਉਹਨਾਂ ਦੇ, ਕਿਸੇ ਕਿਸਮ ਦੇ ਗਵਰਨਮੈਂਟ ਵੱਲੋਂ ਕੋਈ ਚਾਰਜਿਸ ਨਹੀਂ ਹੈ। ਪਤਾ ਨਹੀਂ ਸਿਰਸਾ ਸਾਹਿਬ ਨੂੰ ਇਹ ਕੌਣ ਰਿਪੋਰਟਾਂ ਦਿੰਦਾ, ਖਬਰਾਂ ਦਿੰਦਾ, ਗਲਤ ਗੱਲਾਂ ਕਰਦੇ ਹੋ, ਗਲਤ ਚੀਜ਼ਾਂ ਦੇ ਨਾਲ ਨਫ਼ਰਤਾਂ ਵੱਧਦੀਆਂ ਨੇ। ਸਿਰਸਾ ਸਾਹਿਬ ਪਿਆਰ ਵਧਾਉਣਾ ਚਾਹੀਦਾ, ਨਫ਼ਰਤ ਨਹੀਂ ਵਧਾਉਣੀ ਚਾਹੀਦੀ। ਸੋ ਉਹ ਇੱਥੋਂ 4.5 ਕਿਲੋਮੀਟਰ ਦੂਰ ਬਾਰਡਰ ਹੈ, ਉੱਥੋਂ ਟਰਾਂਸਪੋਰਟੇਸ਼ਨ ਏਅਰ ਕੰਡੀਸ਼ਨ ਗੱਡੀਆਂ ਜਿਹੜੀਆਂ ਨੇ ਇੰਟਰਨੈਸ਼ਨਲ ਸਟੈਂਡਰਡ ਦੀਆਂ ਗੱਡੀਆਂ ਜਿਹੜੀਆਂ ਨੇ ਜ਼ਾਇਰੀਨ ਨੂੰ ਜਾਂ ਯਾਤਰੀ ਜਿਹੜੇ ਨੇ ਉਹਨਾਂ ਨੂੰ ਲੈ ਕੇ ਆਉਣਗੀਆਂ ਔਰ ਲੈ ਕੇ ਜਾਣਗੀਆਂ ਅਤੇ ਉਹਨਾਂ ਨੂੰ ਫਿਰ ਕੀ ਕਹਿੰਦੇ ਨੇ ਜਿਹੜਾ ਉੱਥੇ ਤੁਸੀਂ ਕਾਊਂਟਰ ਡੈਸਕ ਬੰਨੇ ਨੇ ਜਿੱਥੋਂ ਲੋਕਾਂ ਦਾ ਚੈੱਕ ਐਂਡ ਬੈਲੈਂਸ ਹੋਣਾ ਅਤੇ ਆਖਰ ਉਹਨਾਂ ਲੋਕਾਂ ਵਾਸਤੇ ਜਿਹੜੇ ਨੇ ਪ੍ਰਬੰਧ ਕੀਤੇ ਜਾਣੇ ਨੇ, ਅਤੇ ਤਾਂ ਕਰਕੇ ਉਹ $20 ਦੀ ਜਿਹੜੀ ਹੈ। ਮੈਨੂੰ ਇਹ ਦੱਸੋ ਕਿ ਜਦੋਂ ਪਾਕਿਸਤਾਨ ਦੇ 'ਚੋਂ ਸੰਗਤਾਂ ਜਾਂਦੀਆਂ ਨੇ, ਪਾਕਿਸਤਾਨ 'ਚ ਜਦੋਂ ਸੰਗਤਾਂ ਜਾਂਦੀਆਂ ਨੇ ਅਤੇ ਉਹਨਾਂ ਵਾਸਤੇ ਵੀਜ਼ਾ ਪ੍ਰੋਸੈਸ ਵੀ ਫੀਸ ਹੈ, ਟਰੈਵਲ ਐਕਸਪੈਂਸ ਵੀ ਨੇ ਔਰ ਉੱਥੇ ਜਾ ਕੇ ਜੋ ਖਾਂਦੇ ਪੀਂਦੇ ਨੇ ਉਹਨਾਂ ਦੇ ਉਹ ਵੀ ਨੇ ਔਰ ਰਹਿਣ ਦਾ ਵੀ ਜਿਹੜਾ ਹੈ ਉਹਨਾਂ ਦੇ ਕੋਲੋਂ ਚਾਰਜ ਕੀਤੇ ਜਾਂਦੇ ਨੇ। ਪਾਕਿਸਤਾਨ 'ਚ ਸਿਰਫ ਇੰਟਰੀ ਜਿਹੜੀ ਹੈ ਉੱਥੇ ਜਿਹੜੀ ਇੱਕ ਇੰਟਰੀ ਪੈਣੀ ਹੈ ਉਹਦਾ ਇੰਟਰੀ ਦਾ ਪ੍ਰੋਸੈਸ ਜਿਹੜਾ ਵੈ ਉਹਦੇ $20 ਨੇ, ਉਹ ਵੀ ਇੰਡੀਅਨ ਮੇਰਾ ਖਿਆਲ ਹੈ 16 ਤੋਂ 1700 ਰੁਪਈਆ ਬਣਦਾ। ਅਤੇ ਜਿਸ ਤਰ੍ਹਾਂ ਕਿ ਮਤਲਬ ਕਿ ਹੁਣ ਤੁਸੀਂ ਅਗਰ ਮੈਂ ਗੱਲ ਨੂੰ ਫਿਰ ਖੋਲ੍ਹਾਂ ਕਿ ਜਦੋਂ ਤੁਸੀਂ ਕੋਈ ਵੀ ਯਾਤਰਾ ਕਰਨ ਵਾਸਤੇ ਪਾਕਿਸਤਾਨ ਦਾ ਵੀਜ਼ਾ ਅਪਲਾਈ ਕਰਦੇ ਹੋ ਕਿਸੇ ਜੱਥੇ ਨਾਲ ਆਉਂਦੇ ਹੋ, ਉਹਨਾਂ ਲੋਕਾਂ ਨੂੰ ਪੁੱਛੋ ਕਿ ਵੀ ਕਿੰਨੇ ਕਿੰਨੇ ਹਜ਼ਾਰ ਪੇ ਕਰਦੇ ਨੇ, ਅਤੇ ਫਿਰ ਉਹ ਵਾਹਗਾ ਬਾਰਡਰ ਰਾਹੀਂ ਜਿਹੜਾ ਹੈ ਉਹ ਪਾਕਿਸਤਾਨ ਦੇ ਗੁਰਦੁਆਰਿਆਂ ਦੇ। ਹਾਲਾਂ ਇੱਥੇ ਸਿਰਫ ਟਰਾਂਸਪੋਰਟੇਸ਼ਨ ਜਿਹੜੀ ਹੈ ਟ੍ਰੇਨ ਵਾਲੀ ਜਿਹੜੀ ਹੈ ਉਹਦਾ ਪੈਸਾ ਲਿਆ ਜਾਂਦਾ ਹੈ, ਉਹਦਾ ਕਿਰਾਇਆ ਲਿਆ ਜਾਂਦਾ, ਬਾਕੀ ਕਿਸੇ ਗੁਰਦੁਆਰੇ 'ਚ ਰਹਿਣ ਦਾ, ਕਿਸੇ ਗੁਰਦੁਆਰੇ ਦੇ ਵਿੱਚ ਲੰਗਰ ਦਾ, ਕੜਾਹ ਪ੍ਰਸ਼ਾਦ ਵਾਸਤੇ ਜਾਂ ਪੀਣੀ ਪ੍ਰਸ਼ਾਦ ਵਾਸਤੇ ਤੁਸੀਂ ਸੰਗਤ ਆਉਂਦੀ ਹੈ ਪਾਕਿਸਤਾਨ ਉਹਨਾਂ ਨੂੰ ਪੁੱਛ ਲਵੋ ਕਿ ਕਿਸੇ ਕਿਸਮ ਦਾ ਕੋਈ ਖਰਚਾ ਉਹਨਾਂ ਦਾ ਇੱਥੇ ਪਾਕਿਸਤਾਨ 'ਚ ਨਹੀਂ ਹੁੰਦਾ, ਠੀਕ ਹੈ ਜੀ। ਲੇਕਿਨ ਇਹਦੇ ਅਗਰ ਓਪੋਜ਼ਿਟ ਤੁਸੀਂ ਦੇਖਦੇ ਹੋ ਤਾਂ ਅਗਰ ਜਦੋਂ ਸਾਡੇ ਜ਼ਾਇਰੀਨ ਜਿਹੜੇ ਨੇ
ਦਰਬਾਰਾਂ 'ਤੇ ਜਾਂਦੇ ਨੇ ਅਤੇ ਉਹਨਾਂ ਵਾਸਤੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਸਾਰੇ ਮਾਮਲਾਤ ਹੁੰਦੇ ਨੇ ਔਰ ਉਹਨਾਂ ਨੂੰ ਕਾਫੀ ਜ਼ਿਆਦਾ ਸਾਰੇ ਪੈਸੇ ਖਰਚ ਕਰਨੇ ਪੈਂਦੇ ਨੇ। ਹਾਲਾਂਕਿ ਜੱਥੇ ਦੇ ਨਾਲ ਜਿਹੜਾ ਬੰਦਾ ਆਉਂਦਾ ਉਹਨੂੰ ਵੀ ਘੱਟੋ ਘੱਟ 15,000 ਰੁਪਏ ਤੋਂ ਥੱਲੇ ਤਾਂ ਕਿਤੇ ਵੀ ਜਿਹੜੀ ਹੈ ਉਹ ਪਰ ਯਾਤਰੀ ਨਹੀਂ ਉਹਨਾਂ ਨੂੰ ਪੈਂਦੀ ਜਿਹੜੇ ਕੋਈ ਉਹ ਹੋਸਟ ਕਰਦੇ ਨੇ ਪੂਰਾ ਪ੍ਰੋਗਰਾਮ ਉੱਥੋਂ ਜਾਂ ਜਿਹੜੇ ਲੈ ਕੇ ਆਉਂਦੇ ਨੇ ਜਥੇਦਾਰ ਬਣ ਕੇ। ਅਤੇ ਇਸ ਤਰ੍ਹਾਂ ਅਗਰ ਇੱਥੋਂ ਸਿਰਫ ਤੁਸੀਂ ਆਓਗੇ ਔਰ ਇੱਕ 1600-1700 ਰੁਪਇਆ ਫੀਸ ਹੈ ਜਿਹੜੀ ਕਿ ਉੱਥੇ ਕਹਿ ਲਵੋ ਤੁਸੀਂ ਕਿ ਪ੍ਰੋਸੈਸ ਫੀਸ ਹੈ, ਉਹ ਇੰਟਰੀ ਫੀਸ ਹੈ, ਉਹ ਇਹ ਨਹੀਂ ਹੈ ਕਿ ਵੀ ਉੱਥੇ ਗੁਰਦੁਆਰਾ ਸਾਹਿਬ ਵਾਸਤੇ ਕੋਈ ਫੀਸ ਨਹੀਂ ਹੈ। ਇੰਨਾ ਕੁਛ ਐਡਾ ਵੱਡਾ ਪ੍ਰਬੰਧ ਕਰਕੇ ਕਿ ਗੌਰਮੈਂਟ ਨੇ ਕੋਈ ਪੇਮੈਂਟ ਇਕੱਠੀ ਕਰਨ ਵਾਸਤੇ ਕੋਈ ਸੰਗਤ ਕੋਲੋਂ ਇਹ ਸਾਰਾ ਉਪਰਾਲਾ ਕੀਤਾ, ਕਤਨ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਅਤੇ ਸਿਰਸਾ ਸਾਹਿਬ ਨੂੰ ਚਾਹੀਦਾ ਕਿ ਵੀ ਪੋਜ਼ਿਟਿਵ ਰਹਿਣ ਔਰ ਪੋਜ਼ਿਟਿਵ ਜਿਹੜਾ ਮੈਸੇਜ ਹੈ ਉਹ ਦੇਣਾ ਚਾਹੀਦਾ। ਗੱਲਾਂ ਅਗਰ ਕਰੀਏ ਤਾਂ ਗੱਲਾਂ ਬਹੁਤ ਜ਼ਿਆਦਾ ਸਾਰੇ ਨਿਕਲਦੀਆਂ ਔਰ ਬਹੁਤ ਜ਼ਿਆਦਾ ਸਾਰੀਆਂ ਬਣਦੀਆਂ ਵੀ ਨੇ। ਸੋ ਪਲੀਜ਼ ਪਿਆਰ ਮੁਹੱਬਤ ਦਾ ਮੈਸੇਜ ਜਿਹੜਾ ਉਹ ਅੱਗੇ ਵਧਾਓ। ਔਰ ਅਸੀਂ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਗੱਲ ਕਰ ਰਹੇ ਸੀ ਕਿ ਹੁਣ ਆਪਣੇ ਫਾਈਨਲ ਜਿਹੜਾ ਉਹ ਪ੍ਰੋਗਰਾਮ ਜਿਹੜਾ ਫਾਈਨਲ ਤੌਰ ਦੇ ਉੱਤੇ ਉਹਦੇ 'ਤੇ ਪਹੁੰਚ ਚੁੱਕਿਆ ਹੈ, ਸਟੇਜ ਦੇ 'ਤੇ ਪਹੁੰਚ ਚੁੱਕਿਆ, ਅਸੀਂ ਫਾਈਨਲ ਜਿਹੜੀ ਹੈ ਉਹਦੇ 'ਤੇ ਆ ਗਏ ਹਾਂ ਔਰ 90% ਵਰਕ ਮੁਕੰਮਲ ਕਰਕੇ ਹੁਣ ਮਾਰਬਲ ਫਲੋਰਿੰਗ ਟਾਈਲਿੰਗ ਜਿਹੜੀ ਹੈ ਉਹ ਹੋ ਰਹੀ ਹੈ ਇੱਥੇ। ਅਤੇ ਇਹ ਕਹਿ ਦੇਣਾ ਕਿ ਵੀ ਕੰਮ ਰੁਕ ਗਿਆ ਜਾਂ ਕਰਤਾਰਪੁਰ ਸਾਹਿਬ ਕੋਰੀਡੋਰ 'ਤੇ ਕੰਮ ਨਹੀਂ ਹੋ ਰਿਹਾ, ਅਤੇ ਸ਼ਾਇਦ ਇਹ ਆਪਣੇ ਵੱਲੋਂ ਇੱਕ ਤਖਲੀਆਤੀ ਜਿਹੜੀਆਂ ਨੇ ਜਾਂ ਕਹਿ ਲਵੋ ਕਿ ਆਪਣੇ ਕੋਲੋਂ ਬਣਾਈਆਂ ਹੋਈਆਂ ਗੱਲਾਂ ਨੇ। ਸੋ ਪਲੀਜ਼ ਆਪਣੇ ਕੋਲੋਂ ਗੱਲਾਂ ਮਤ ਬਣਾਓ। ਇੱਥੇ 3 ਟਾਈਮ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ 3 ਸ਼ਿਫਟਾਂ ਦੇ ਵਿੱਚ ਕੰਮ ਹੋ ਰਿਹਾ, ਸਾਰਾ ਕੁਝ ਹੋ ਰਿਹਾ। ਤੁਸੀਂ ਦੇਖੋ ਇਹ ਤਾਜ਼ਾ ਮਾਰਬਲ ਜਿਹੜਾ ਉਹ ਲਾਇਆ ਜਾ ਰਿਹਾ, ਵਾਈਟ ਮਾਰਬਲ ਜਿਹੜਾ। ਇੱਥੇ ਇੰਨੀ ਕੁ ਜ਼ਿਆਦਾ ਤਾਦਾਦ ਦੇ ਵਿੱਚ ਸਟੋਨ ਜਿਹੜਾ ਉਹ ਤੁਸੀਂ ਦੇਖੋ ਕਿ ਪੂਰਾ ਕਰਨਾ ਮੁਸ਼ਕਿਲ ਹੈ ਕਿ ਇੰਨਾ ਵਾਈਟ ਮਾਰਬਲ ਜਿਹੜਾ ਉਹਨੂੰ ਪੂਰਾ ਕਰਨਾ, ਫਿਰ ਉਸੇ ਟਾਈਮ ਦੀਆਂ ਟਾਈਲਾਂ ਪੂਰੀਆਂ ਕਰਨੀਆਂ। ਮੈਂ ਕਹਿੰਦਾ ਦੈਟਸ ਅਮੇਜ਼ਿੰਗ। ਉਹ ਟਰੀਜ਼ ਹਾਈਟ ਜਿਹੜੀਆਂ ਮੈਨੂੰ ਪੌਦੇ ਨਜ਼ਰ ਆ ਰਹੇ ਨੇ 8 ਤੋਂ 10 ਫੁੱਟ ਦੇ ਪੌਦੇ ਜਿਹੜੇ ਨੇ ਉਹ ਲਾਏ ਜਾ ਰਹੇ ਨੇ। ਟਰਾਇਡ ਤੌਰ ਦੇ ਉੱਤੇ ਬਾਉਂਡਰੀਜ਼ ਦੇ ਨਾਲ ਕੁਛ ਕੁਛ ਪੌਦੇ ਲੱਗੇ ਹੋਏ ਨੇ। ਅਸੀਂ ਬਾਹਰਲੇ ਪਾਸੇ ਜਦੋਂ ਨਿਕਲਾਂਗੇ ਤੁਹਾਨੂੰ ਤਾਂ ਅਸੀਂ ਬਾਹਰਲੇ ਪਾਸੋਂ ਦਿਖਾਵਾਂਗੇ ਕਿ ਕੁਛ ਜਗ੍ਹਾ ਦੇ ਉੱਤੇ ਬਕਾਇਦਾ ਤੌਰ 'ਤੇ ਫਰੂਟ ਔਰਚਿਡ ਜਿਹਨੂੰ ਕਹਿੰਦੇ ਨੇ ਉਹ ਵੀ ਲਾਇਆ ਗਿਆ। ਕੁਛ ਸੰਗਤਾਂ ਨੇ ਇਤਰਾਜ਼ ਕੀਤਾ ਸੀ ਕਿ ਸ਼ਾਇਦ ਇੱਥੇ ਉਹ ਹੋ ਜਾਵੇ ਗਰੀਨਰੀ ਜਿਹੜੀ ਘੱਟ ਜਾਏਗੀ। ਗੁਰਪਿਆਰੀ ਸੰਗਤ ਜੀ, ਗਰੀਨਰੀ ਘਟੇਗੀ ਨਹੀਂ, ਗਰੀਨਰੀ ਨੇ ਵਧਣਾ ਹੈ। ਹੁਣ ਤੁਸੀਂ ਦੇਖਣਾ ਕਿ ਇੱਥੇ ਬਹੁਤ ਵੱਡੇ ਵੱਡੇ ਖੇਤ ਬਣਨਗੇ, ਬਹੁਤ ਵੱਡੇ ਵੱਡੇ ਜਿਹੜੇ ਨੇ ਉਹ ਬਾਗਾਤ ਬਣਨਗੇ, ਬੋਟੈਨੀਕਲ ਲਿਹਾਜ਼ ਦੇ ਨਾਲ ਵੀ ਔਰ ਤੁਸੀਂ ਕਹਿ ਸਕਦੇ ਹੋ ਕਿ ਐਗਰੀਕਲਚਰ ਲਿਹਾਜ਼ ਨਾਲ ਵੀ, ਸਾਰੇ ਲਿਹਾਜ਼ ਦੇ ਨਾਲ ਤੁਹਾਨੂੰ ਇੱਕ ਬਹੁਤ ਖੂਬਸੂਰਤ ਵਿਊ ਮਿਲੇਗਾ ਗੁਰਦੁਆਰਾ ਸਾਹਿਬ ਦਾ। ਔਰ ਇਹ ਗੁਰੂ ਘਰ ਦਾ ਜਿਹੜਾ ਖੂਹ ਹੈ, ਬਾਬਾ ਗੁਰੂ ਨਾਨਕ ਸਾਹਿਬ ਦੇ ਘਰ ਦਾ ਖੂਹ, ਜਿਹੜਾ ਕਿ ਥੋੜ੍ਹੇ ਅਰਸਾ ਪਹਿਲੇ ਕਾਫੀ ਜ਼ਿਆਦਾ ਹਾਈਲਾਈਟ ਕੀਤਾ ਗਿਆ ਸੀ ਕਿ ਵੀ ਇਹ ਜਿਹੜਾ ਖੂਹ ਹੈ ਉਹ ਜਦੋਂ ਲੱਭਾ ਸੀ ਉਹ ਇਹ ਵਾਲਾ ਖੂਹ ਸੀ। ਇੱਕ ਖੂਹ ਜਿਹੜਾ ਜੀ ਉਹ ਪਰਲੇ ਪਾਸੇ ਹੈ ਜੀ, ਠੀਕ ਹੈ ਜੀ। ਉਹ ਖੂਹ ਜਿਹੜਾ ਅੱਗੇ ਤੁਹਾਨੂੰ ਨਜ਼ਰ ਆ ਰਿਹਾ ਇਸ ਪਾਸੇ, ਇਹ ਖੂਹ ਜਿਹੜਾ ਇਹ ਬਾਬਾ ਗੁਰੂ ਨਾਨਕ ਸਾਹਿਬ ਦੇ ਘਰ ਦਾ ਸੀ, ਯਾਨੀ ਕਿ ਜਿਹੜੀ ਰਸੋਈ ਘਰ ਸੀ ਉਹਨਾਂ ਦਾ। ਆਓ ਅਸੀਂ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਹਾਂ। ਇਹ ਥੋੜ੍ਹਾ ਜਿਹਾ ਨਾ ਖੇਤਾਂ ਵਾਲਾ ਖੂਹ ਹੈ, ਜਿਹੜੇ ਖੇਤਾਂ ਵਾਲੇ ਪਾਸੇ ਲੱਗਦਾ ਸੀ ਇਹ ਉਹ ਵਾਲਾ ਖੂਹ ਹੈ ਜੀ। ਔਰ ਉਹ ਅੱਗੇ ਜਿਹੜੇ ਐਗਰੀਕਲਚਰ ਫੀਲਡ ਵਾਸਤੇ ਜਿਹੜਾ ਪਹਿਲੇ ਚੱਲ ਰਿਹਾ ਸੀ, ਤੁਸੀਂ ਦੇਖੋ ਤੁਹਾਨੂੰ ਉਹ ਸਾਹਮਣੇ ਜਿਹੜਾ ਖੂਹ ਨਜ਼ਰ ਆ ਰਿਹਾ ਉਹ ਐਗਰੀਕਲਚਰ ਫੀਲਡ ਵਾਲਾ ਨਜ਼ਰ ਆ ਰਿਹਾ। ਅਤੇ ਤੁਹਾਨੂੰ ਇਹ ਜਿਹੜੇ ਚਾਰੋਂ ਪਾਸੇ ਜਿਹੜੇ ਵੱਡੇ ਬਰਾਮਦੇ ਨਜ਼ਰ ਆ ਰਹੇ ਨੇ, ਇਹ ਸਮਝ ਲਓ ਕਿ ਇਹਨਾਂ ਦੇ ਨਾਲ ਨਾਲ ਯਾਤਰੀ ਨਿਵਾਸ ਵੀ ਬਣੇ ਹੋਏ ਨੇ। ਜਦੋਂ ਲੋਕ ਸੰਗਤਾਂ ਜਿਹੜੀਆਂ ਨੇ ਪਹਿਲੇ ਆਉਂਦੀਆਂ ਨੇ ਕਰਤਾਰਪੁਰ ਅਤੇ ਉਹ ਕਰਤਾਰਪੁਰ ਸਾਹਿਬ ਆ ਕੇ ਅਤੇ ਉਹ ਵਾਪਸ ਚਲੀਆਂ ਜਾਂਦੀਆਂ ਸਨ। ਇੱਥੇ ਥੋੜ੍ਹੇ ਜਿਹੇ ਲੋਕਾਂ ਦੇ ਠਹਿਰਨ ਦੀ ਜਗ੍ਹਾ ਸੀ, ਲੇਕਿਨ ਹੁਣ ਤੁਸੀਂ ਦੇਖਣਾ ਕਿ ਕਰਤਾਰਪੁਰ ਸਾਹਿਬ ਦੇ ਵਿੱਚ ਸੰਗਤਾਂ ਅਗਰ ਆ ਕੇ 8 ਦਿਨ ਵੀ ਰਹਿਣਾ ਚਾਹਣਗੀਆਂ, ਆਨੰਦ ਮਾਣਨ ਚਾਹਣਗੀਆਂ ਔਰ ਇੱਥੇ ਵੱਡੇ ਪ੍ਰੋਗਰਾਮ ਹੋਣਗੇ ਜਦੋਂ ਜੋਤੀ ਜੋਤ ਸਮਾਨ ਦਿਹਾੜ ਜਿਹੜਾ ਹੈ ਬਾਬਾ ਗੁਰੂ ਨਾਨਕ ਸਾਹਿਬ ਦਾ ਉਹ ਵੀ ਜਦੋਂ ਆਏ ਕਰੇਗਾ, ਵੱਡਾ ਪ੍ਰੋਗਰਾਮ ਹੋਏ ਕਰੇਗਾ, ਅਤੇ ਇੱਥੇ ਕੋਈ ਉਸ ਵੇਲੇ ਵੀ ਮਸਲਾ ਨਹੀਂ ਹੋਏਗਾ ਕਿਉਂਕਿ ਇੱਥੇ ਇੰਨੀ ਕੁ ਜਗ੍ਹਾ ਹੋ ਗਈ ਹੈ ਕਿ ਹੁਣ ਪੂਰੇ ਪਾਕਿਸਤਾਨ ਵਾਲੀ ਸੰਗਤ ਵੀ ਇਕੱਠੀ ਹੋਏ, ਵਰਲਡ ਤੋਂ ਆਈ ਹੋਈ ਵੀ ਸੰਗਤ ਇਕੱਠੀ ਹੋਏਗੀ ਅਤੇ ਕੋਈ ਵੱਡਾ ਮਸਲਾ ਨਹੀਂ ਹੋਏਗਾ, ਕੋਈ ਵੱਡੀ ਸਮੱਸਿਆ ਨਹੀਂ ਹੈ। ਹੁਣ ਟੈਂਟ ਕਨਾਤਾਂ ਲਾਉਣ ਦੀ ਲੋੜ ਨਹੀਂ ਹੈਗੀ, ਵੱਡੇ ਵੱਡੇ ਹਾਲਸ ਬਣ ਜਾਣਗੇ ਜਿਸ ਤਰ੍ਹਾਂ ਕਿ ਵੱਡਾ ਸਰੋਵਰ ਬਣ ਚੁੱਕਿਆ ਹੈ, ਫਿਰ ਉਸ ਤੋਂ ਬਾਅਦ ਯਾਤਰੀ ਨਿਵਾਸ ਬਣ ਚੁੱਕੇ ਨੇ, ਲੰਗਰ ਹਾਲ ਬਣ ਚੁੱਕਿਆ। ਤਾਂ ਸੋ ਇਹਨਾਂ ਮੈਡੀਕਲ ਈਵਨ ਦੈਨ ਜਿਹੜੇ ਸਾਡੇ ਲੋਕ ਆਉਣਗੇ, ਅਗਰ ਕਿਸੇ ਨੂੰ ਕੋਈ ਫਸਟ ਏਡ ਦੀ ਲੋੜ ਹੈ ਜਾਂ ਕੋਈ ਹੋਸਪਿਟਲਾਈਜ਼ਡ ਕਰਨਾ ਪਏਗਾ ਤਾਂ ਇੱਥੇ ਇੱਕ ਛੋਟਾ ਜਿਹਾ ਇੱਕ ਪੂਰਾ ਯੂਨਿਟ ਜਿਹੜਾ ਹੈ ਹੋਸਪਿਟਲ ਦਾ ਵੀ, ਉਹ ਡਾਕਟਰ ਐਕਸਪਰਟ ਵੀ ਇੱਥੇ ਮੌਜੂਦ ਹੋਣਗੇ ਕਿ ਦੌਰਾਨ ਸਫ਼ਰ ਜਾਂ ਕਿਸੇ ਨੂੰ ਕੋਈ ਬਿਮਾਰੀ ਥੋੜ੍ਹੀ ਬਹੁਤ ਹੋ ਜਾਂਦੀ ਹੈ ਅਤੇ ਉਹਦੇ ਮੁਤਲਕ ਵੀ ਪ੍ਰਬੰਧ ਕੀਤਾ ਗਿਆ। ਅਤੇ ਆਓ ਚੱਲਦੇ ਹਾਂ ਅੱਗੇ, ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਕਿ ਮੇਨ ਜਿਹੜੀ ਬਿਲਡਿੰਗ ਹੈ ਉਸੇ ਤਰ੍ਹਾਂ ਹੀ ਰਹੇਗੀ, ਗੋਲਡ ਪਲੇਟਿਡ ਜਿਹੜਾ ਕਰਲਸ ਹੈ ਜਾਂ ਕਲਗੀ ਜਿਹੜੀ ਹੈ
ਔਰ ਨਾਲ ਹੀ ਨਾਲ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਉਹ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਸੇ ਤਰ੍ਹਾਂ ਹੀ ਮੌਜੂਦ ਰਹਿਣਗੀਆਂ। ਔਰ ਖੂਹ ਦੇ ਦਰਸ਼ਨ ਕਰੋ ਜੀ, ਕੁਝ ਸੰਗਤਾਂ ਮੈਨੂੰ ਕਹਿ ਰਹੀਆਂ ਸਨ ਕਿ ਜਿਹੜਾ ਖੂਹ ਹੈ ਉਹ ਜਿਹੜਾ ਨਾ ਖਤਮ ਕਰ ਦਿੱਤਾ ਗਿਆ। ਦੇਖੋ ਜੀ ਗੁਰੂ ਪਿਆਰੀ ਸੰਗਤ ਜੀ, ਇਹ ਖੂਹ ਜਿਹੜਾ ਉੱਥੇ ਦਾ ਉੱਥੇ ਹੀ ਹੈ, ਕਿਸੇ ਵੀ ਇਤਿਹਾਸ ਦੀ ਚੀਜ਼ ਨੂੰ ਕਿਸੇ ਪਾਸੋਂ ਨਹੀਂ ਛੇੜਿਆ ਗਿਆ। ਪਤਾ ਨਹੀਂ ਉਹ ਕੌਣ ਲੋਕ ਨੇ ਜਿਹੜੇ ਅਫਵਾਹਾਂ ਫੈਲਾਉਂਦੇ ਨੇ ਕਿ ਵੀ ਯਾਰ ਇਹ ਚੀਜ਼ਾਂ ਨੂੰ ਖਤਮ ਕੀਤਾ ਜਾ ਰਿਹਾ। ਆਓ ਅੱਗੇ ਅਸੀਂ ਚੱਲ ਰਹੇ ਹਾਂ, ਤੁਹਾਨੂੰ ਜਿਹੜੀ ਕਿ ਸਾਡੇ ਮੁਸਲਿਮ ਦਰਬਾਰ ਹੈ, ਜਿਹੜੀ ਗ੍ਰੇਵ ਹੈ ਬਾਬਾ ਗੁਰੂ ਨਾਨਕ ਸਾਹਿਬ ਦੀ, ਕਿਉਂਕਿ ਇੱਕ ਹੀ ਜਗ੍ਹਾ ਦੇ ਉੱਤੇ ਦੁਨੀਆ ਦੇ ਉੱਤੇ ਇਹ ਵਾਹਿਦ ਉਹ ਜਗ੍ਹਾ ਹੈ ਕਿ ਜਿੱਥੇ ਜੋਤੀ ਜੋਤ ਸਮਾਨ ਦੀ ਜਗ੍ਹਾ ਵੀ ਹੈ। ਔਰ ਨਾਲ ਦੀ ਨਾਲ ਹੀ ਮੁਸਲਿਮ ਵੀਰਾਂ ਵੱਲੋਂ ਜਿਹੜਾ ਸੀ ਦਰਬਾਰ ਬਣਾਇਆ ਗਿਆ ਸੀ, ਜਿਹਦੀ ਵਜ੍ਹਾ ਨਾਲ ਇਸ ਜਗ੍ਹਾ ਨੂੰ ਦਰਬਾਰ ਸਾਹਿਬ ਕਰਤਾਰਪੁਰ ਕੋਰੀਡੋਰ ਕਿਹਾ, ਦਰਬਾਰ ਸਾਹਿਬ ਕਰਤਾਰਪੁਰ ਕਿਹਾ ਜਾਂਦਾ ਹੈ। ਅਤੇ ਅਸੀਂ ਉਹ ਚੀਜ਼ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਉਹ ਦਰਬਾਰ ਵੀ ਬਾਕੀ ਆ। ਮੈਨੂੰ ਪਿਛਲੇ ਦਿਨਾਂ ਦੇ ਵਿੱਚ ਮੇਰੀ ਇੱਕ ਪੁਰਾਣੀ ਵੀਡੀਓ ਦੇਖੀ ਇੱਕ ਵੀਰ ਨੇ, ਅਤੇ ਉਹਦੇ ਵਿੱਚ ਮੈਂ ਜਿਹੜੀ ਗ੍ਰੇਵ ਹੈ ਬਾਬਾ ਜੀ ਦੀ ਔਰ ਉਹ ਜਗ੍ਹਾ ਨਹੀਂ ਦਿਖਾਈ, ਅਤੇ ਲੋਕਾਂ ਨੇ ਸਮਝਿਆ ਕਿ ਸ਼ਾਇਦ ਇਹ ਜਗ੍ਹਾ ਜਿਹੜੀ ਆ ਡਿਮੋਲਿਸ਼ ਕਰ ਦਿੱਤੀ ਗਈ ਹੈ। ਅਤੇ ਇੱਦਾਂ ਦਾ ਕੋਈ ਮਸਲਾ ਨਹੀਂ ਹੈਗਾ, ਜਿਸ ਤਰ੍ਹਾਂ ਕਿ ਕਿਹਾ ਗਿਆ ਵਾ ਗੌਰਮੈਂਟ ਆਫ ਪਾਕਿਸਤਾਨ ਵੱਲੋਂ ਵੀ ਕਿਹਾ ਗਿਆ, ਸਾਡੇ ATBB ਬੋਰਡ ਵੱਲੋਂ ਵੀ ਕਿਹਾ ਗਿਆ ਕਿ ਕਿਸੇ ਵੀ ਇਤਿਹਾਸ ਦੀ ਚੀਜ਼ ਨੂੰ ਜਿਹੜਾ ਉਹ ਨਹੀਂ ਛੇੜਿਆ ਜਾਏਗਾ। ਬਲਕਿ ਤੁਸੀਂ ਦੇਖਣਾ, ਬਸ ਥੋੜ੍ਹੇ ਹੀ ਦੇਰ ਹੈ, 2 ਮਹੀਨਿਆਂ ਦੇ ਅੰਦਰ ਅੰਦਰ ਇਹ ਸਾਰਾ ਕੰਮ ਮੁਕੰਮਲ ਹੋਣਾ ਹੈ ਔਰ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਇਹਦੀ ਓਪਨਿੰਗ ਹੈ। ਅਤੇ ਤੁਸੀਂ ਖੁਦ ਅੰਦਾਜ਼ਾ ਕਰ ਲਵੋ ਕਿ 1 ਸਾਲ ਦੇ ਅੰਦਰ ਅੰਦਰ ਕਿੰਨਾ ਵੱਡਾ ਇਹ ਪ੍ਰੋਜੈਕਟ ਸੀ, ਜਿਹਨੂੰ ਕਿ 90% ਮੁਕੰਮਲ ਕਰ ਲਿੱਤਾ ਗਿਆ। ਤੁਸੀਂ ਪੈਦਲ ਨਹੀਂ ਫਿਰ ਸਕਦੇ, ਇੰਨਾ ਵੱਡਾ ਇੰਨੀ ਵੱਡੀ ਜਗ੍ਹਾ ਦੇਖੋ ਤੁਸੀਂ। ਉਹ ਬਿਲਕੁਲ ਖੂਹ ਸਾਹਿਬ ਉੱਥੇ ਦਾ ਉੱਥੇ ਹੀ ਹੈ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਦਰਬਾਰ ਵਾਲੀ ਜਿਹੜੀ ਜਗ੍ਹਾ, ਉਹ ਬਿਲਕੁਲ ਉੱਥੇ ਦੀ ਉੱਥੇ ਹੀ ਹੈ, ਕੋਈ ਉਹਦੇ ਵਿੱਚ ਜ਼ਰਾ ਬਰਾਬਰ ਵੀ ਚੇਂਜ ਨਹੀਂ ਹੈ। ਫਾਈਨਲ ਜਿਹੜਾ ਉਹ ਕੁਛ ਕੁਛ ਪੀਸ ਜਿਹੜੇ ਨੇ ਮਾਰਬਲ ਦੇ ਉਹ ਲਾ ਕੇ ਤਿਆਰ ਕੀਤੇ ਗਏ ਨੇ, ਉਹ ਦਿਖਾਏ ਜਾ ਰਹੇ ਨੇ। ਖੂਹ ਸਾਹਿਬ ਦੇ ਦਰਸ਼ਨ ਦੁਬਾਰਾ ਤੁਸੀਂ ਕਰ ਲਵੋ, ਸ਼ਾਇਦ ਤੁਹਾਨੂੰ ਇਸ ਚੀਜ਼ ਤੋਂ ਅੰਦਾਜ਼ਾ ਹੋ ਜਾਵੇ। ਜਿਹੜੀ ਅਸੀਂ ਗੱਲ ਕਹਿੰਦੇ ਹਾਂ ਉਹਨੂੰ ਪੂਰਾ ਵੀ ਕਰਨੇ ਆ, ਇਹ ਨਹੀਂ ਹੈ ਕਿ ਖਾਲੀ ਗੱਲਾਂ ਕੀਤੀਆਂ ਜਾਂਦੀਆਂ ਨੇ। ਇਤਿਹਾਸਿਕ ਖੂਹ ਜਿਹੜਾ ਉਹ ਆਪਣੀ ਜਗ੍ਹਾ ਦੇ ਉੱਤੇ ਮੌਜੂਦ ਹੈ, ਉਹਦੇ ਵਿੱਚ ਕੋਈ ਰੱਦੋ ਬਦਲ ਨਹੀਂ ਕੀਤੀ ਗਈ, ਕੋਈ ਛੇੜਛਾੜ ਨਹੀਂ ਕੀਤੀ ਗਈ। ਕਿਉਂਕਿ ਖਾਸ ਤੌਰ ਦੇ ਉੱਤੇ ਗੱਲ ਇਹੀ ਹੁੰਦੀ ਹੈ ਕਿ ਜਿਹੜਾ ਇਤਿਹਾਸ ਹੈ ਉਹਨੂੰ ਨਾ ਛੇੜਿਆ ਜਾਵੇ, ਅਤੇ ਇਤਿਹਾਸ ਨੂੰ ਕਿਸੇ ਪਾਸੋਂ, ਤਵਾਰੀਖ ਨੂੰ ਕਿਸੇ ਪਾਸੋਂ ਛੇੜਿਆ ਨਹੀਂ ਜਾ ਰਿਹਾ। ਔਰ ਖੂਹ ਦੇ ਵਿੱਚ ਪਾਣੀ ਵੀ ਹੈ ਔਰ ਓਪਰੇਟ ਵੀ ਹੁੰਦਾ, ਠੀਕ ਹੈ ਜੀ। ਉਹ ਮੋਟਰ ਵੀ ਲੱਗੀ ਹੋਈ ਆ ਉਹਦੇ 'ਤੇ, ਦਰਸ਼ਨੀ ਡਿਉੜੀਆਂ ਤਿਆਰ ਹੋ ਰਹੀਆਂ ਨੇ। ਤੁਸੀਂ ਦੇਖੋ ਕਿ ਦਰਸ਼ਨੀ ਡਿਉੜੀ ਜਿਹੜੀ ਹੈ ਬਿਲਕੁਲ ਦਰਬਾਰ ਸਾਹਿਬ ਤਰ੍ਹਾਂ ਵੱਡੀਆਂ ਵੱਡੀਆਂ ਦਰਸ਼ਨੀ ਡਿਉੜੀਆਂ ਬਣਾਈਆਂ ਜਾ ਰਹੀਆਂ ਨੇ ਕਿ ਜਿੱਥੋਂ ਸੰਗਤ ਜਿਹੜੀ ਹੈ ਐਂਟਰੀ ਹੋਏਗੀ ਉਹਨਾਂ ਜਗ੍ਹਾ ਤੋਂ ਦਰਸ਼ਨੀ ਡਿਉੜੀਆਂ ਜਿਹੜੀਆਂ ਨੇ ਬਣਾਈਆਂ ਗਈਆਂ ਨੇ। ਇਹ ਤੁਸੀਂ ਦੇਖ ਸਕਦੇ ਹੋ, ਵਾਈਟ ਮਾਰਬਲ ਦੀ ਗੱਲ ਕੀਤੀ ਸੀ ਤੁਹਾਨੂੰ ਕਿ ਜਿਹੜਾ ਫਿਨਿਸ਼ਿੰਗ ਦੇ ਵਿੱਚ ਲੱਗ ਰਿਹਾ ਵਾ, ਅਤੇ ਇਹ ਤੁਸੀਂ ਦੇਖ ਸਕਦੇ ਹੋ ਵਾਈਟ ਮਾਰਬਲ ਦਾ ਕੰਮ ਜਿਹੜਾ ਉਹ ਜਾਰੀ ਹੈ। ਔਰ ਨਾਲ ਦੀ ਨਾਲ ਤੁਸੀਂ ਇਹ ਦੇਖੋ ਕਿ ਯਾਤਰੀ ਨਿਵਾਸ ਦੇ ਜਿਹੜੇ ਕਮਰੇ ਨੇ ਇਹ ਚਾਰੋਂ ਪਾਸੇ ਫਿਰਨੇ ਨੇ ਜੀ, ਔਰ ਇੱਕ ਸਾਈਡ ਓਪਨ ਰੱਖੀ ਜਾਏਗੀ ਕਿ ਤਾਂ ਕਿ ਦਰਬਾਰ ਸਾਹਿਬ ਦੇ ਜਿਹੜੇ ਦੂਰੋਂ ਦਰਸ਼ਨ ਸਨ ਉਹ ਨਾ ਰੁਕਣ। ਉਹ ਵੀ ਰਿਕੁਐਸਟ ਸੀਗੀ ਕਿ ਦੂਰ ਪਾਸੋਂ ਜਿਹੜੀ ਸੀ ਬਿਲਡਿੰਗ ਦੇ ਉਹ ਦਰਸ਼ਨ ਨਾ ਰੁਕਣ। ਔਰ ਜਿਹੜੀ ਬਾਕੀ ਜਿਹੜੀ ਕਿਹਾ ਜਾਂਦਾ ਸੀ ਕਿ ਵੀ ਪਾਕਿਸਤਾਨ ਵੱਲੋਂ ਜਿਹੜਾ ਜਨਾਬ ਅਲੀ ਹਿਸਟਰੀ ਨੂੰ ਡਿਸਟਰੋਏ ਕੀਤਾ ਜਾ ਰਿਹਾ ਜੀ, ਦਰਬਾਰ ਸਾਹਿਬ ਕਰਤਾਰਪੁਰ ਨੂੰ ਜਿਹੜਾ ਉਹ ਖਤਮ ਕੀਤਾ ਜਾ ਰਿਹਾ ਜੀ, ਮੈਨੂੰ ਸਮਝ ਆਉਂਦੀ ਕਿ ਇਹ ਅਫਵਾਹਾਂ ਕੌਣ ਫੈਲਾਉਂਦਾ, ਇਹ ਉਹ ਕੌਣ ਕਰਦਾ। ਤੁਸੀਂ ਦੇਖਿਆ, ਤੁਹਾਨੂੰ ਅਸੀਂ ਦਰਬਾਰ ਸਾਹਿਬ ਦੇ ਸਾਹਮਣੇ ਖੜ੍ਹੇ ਹੋ ਕੇ ਇਹ ਤੁਹਾਨੂੰ ਸਾਰਾ ਕੁਝ ਦਿਖਾਇਆ। ਇਹ ਦਿਖਾਓ ਜੀ ਪਰਲੇ ਪਾਸੋਂ, ਉਤਲੇ ਹਿੱਸੇ ਤੁਸੀਂ ਕਲਗੀ ਦਿਖਾਓ, ਕਲਗੀ ਵਾਲੇ ਪਾਸੇ ਦਿਖਾਓ। ਠੀਕ ਹੈ ਜੀ, ਇਹ ਤੁਸੀਂ ਕਲਗੀ ਦੇਖ ਸਕਦੇ ਹੋ, ਗੋਲਡ ਪਲੇਟਡ ਜਿਹੜੀ ਉਹੀ ਹੈ ਪੁਰਾਣੀ। ਔਰ ਫਿਰ ਇਹ ਰੱਬ ਖੈਰ ਕਰੇਗਾ ਅਤੇ ਇਹਨੂੰ ਉਸ ਤੋਂ ਵੀ ਜ਼ਿਆਦਾ ਸੋਹਣਾ ਕਰਕੇ ਲਾਇਆ ਜਾਏਗਾ। ਲੇਕਿਨ ਇਹ ਹੈ ਕਿ ਇਹ ਕਹਿ ਦੇਣਾ ਆਪਣੇ ਆਪ ਹੀ ਕਿ ਇਹ ਕਿਉਂ ਕਰ ਦਿੱਤਾ, ਉਹ ਕਿਉਂ ਕਰ ਦਿੱਤਾ, ਲੇਕਿਨ ਕਦੇ ਕਿਸੇ ਨੇ ਗੌਰ ਕੀਤਾ ਕਿ ਪ੍ਰੋਜੈਕਟ ਕਿੰਨਾ ਵੱਡਾ ਔਰ ਕਿੰਨੀ ਟਾਈਮ ਲਿਮਿਟ ਦੇ ਵਿੱਚ ਤਿਆਰ ਹੋ ਰਿਹਾ। ਔਰ ਹਾਈਲੀ ਫਲੱਡਿਡ ਏਰੀਆ ਪਾਕਿਸਤਾਨ ਦਾ, ਜਿਸ ਵੇਲੇ ਵੀ ਕਦੀ ਅਗਰ ਤੁਸੀਂ ਦੇਖਦੇ ਹੋ, ਜਿਸ ਵੇਲੇ ਵੀ ਤੁਸੀਂ ਕਿਤੇ ਦੇਖਦੇ ਹੋ ਅਤੇ ਭਾਰਤ ਵਾਲੇ ਪਾਸੋਂ ਜਦੋਂ ਵੀ ਪਾਣੀ ਖੋਲ੍ਹਿਆ ਜਾਂਦਾ ਤਾਂ ਸਭ ਤੋਂ ਪਹਿਲੇ ਇਹ ਇਲਾਕਾ ਡੁੱਬਦਾ। ਉਸ ਜਗ੍ਹਾ ਦੇ ਉੱਤੇ ਘੱਟੋ ਘੱਟ 8 ਤੋਂ 10 ਫੁੱਟ ਭਰਾਂਦ ਪਾਈ ਹੈ, 8 ਤੋਂ 10 ਫੁੱਟ ਮਿੱਟੀ ਪਾ ਕੇ ਫਿਰ ਉਸ ਤੋਂ ਬਾਅਦ ਨੌਰਥ ਵੈਸਟ ਤੋਂ ਇੰਨਾ ਕੁ ਸਟੋਨ ਮੰਗਵਾਇਆ ਗਿਆ ਕਿ ਮੈਂ ਹੈਰਾਨ ਰਹਿ ਗਿਆ ਕਿ ਪਹਿਲੀ ਜਿਹੜੀ ਸੜਕ ਹੈ ਉਹਦਾ ਨਾਮੋ ਨਿਸ਼ਾਨ ਖਤਮ ਹੋ ਗਿਆ, ਇੰਨਾ ਵਜ਼ਨੀ ਪੱਥਰ ਆਇਆ। ਠੀਕ ਹੈ ਜੀ, ਸਿਰਫ ਔਰ ਸਿਰਫ ਪ੍ਰੋਟੈਕਟ ਕਰਨ ਵਾਸਤੇ ਕਿ ਅਗਰ ਕਦੀ ਵੀ ਪਾਣੀ ਜਾਂ ਬਾਰਿਸ਼ਾਂ ਜਦੋਂ ਵੀ ਡੈਮ ਫੁੱਲ ਹੁੰਦੇ ਨੇ ਤਾਂ ਈਸਟ ਪੰਜਾਬ ਵੱਲੋਂ ਰਣਜੀਤ ਸਾਗਰ ਜਿਹੜਾ ਕਹਿ ਲਵੋ ਤੁਸੀਂ, ਮਾਧੋਪੁਰ ਡੈਮ ਕਹਿ ਲਵੋ, ਜਦੋਂ ਉਹਦਾ ਪਾਣੀ ਖੁੱਲ੍ਹਦਾ ਅਤੇ ਹਮੇਸ਼ਾ ਪਾਣੀ ਜਿਹੜਾ, ਮੈਂ ਤੁਹਾਨੂੰ ਲਾਸਟ ਈਅਰ ਜਿਹੜੀ ਮੇਰੀ ਰਿਪੋਰਟ ਸੀ ਰੇਡੀਓ ਸਾਡੇ ਵਾਲਾ ਦੀ, ਉਹਦੇ 'ਚ ਮੈਂ ਤੁਹਾਨੂੰ ਦਿਖਾਇਆ ਸੀ ਕਿ ਅਸੀਂ ਬੇੜੀ 'ਚ ਬੈਠ ਕੇ
ਬੇੜੀ ਵਿੱਚ ਬੈਠ ਕੇ ਅਸੀਂ ਤੁਹਾਨੂੰ ਜਿਹੜਾ ਸੀ ਉਹ ਨਜ਼ਾਰਾ ਕਰਾਇਆ ਸੀ ਕਿ ਕਿੰਨਾ ਪਾਣੀ ਆ ਜਾਂਦਾ ਹੈ, ਯਾਨੀ ਕਿ ਸਿਰਫ 50 ਫੁੱਟ ਦੇ ਫਾਸਲੇ ਤੱਕ ਜਿਹੜਾ ਸੀ ਪਾਣੀ ਜਿਹੜਾ ਮਾਰ ਕਰਦਾ ਸੀ। ਲੇਕਿਨ ਹੁਣ ਜਿਹੜਾ ਕੀਤਾ ਗਿਆ ਉਹ ਇੰਨੇ ਵੱਡੇ ਬੰਨ ਮਾਰੇ ਗਏ ਨੇ ਕਿ ਜਿੰਨੀ ਤੁਹਾਡੀ ਸੋਚ ਹੈ। ਇਹ ਤੁਸੀਂ ਦੇਖ ਰਹੇ ਹੋ ਕੰਕਰੀਟ ਦੀ ਵਾਲਸ ਵਗੈਰਾ ਜਿਹੜੀਆਂ ਨੇ, ਇਸ ਤੋਂ ਵੀ ਅੱਗੇ ਜਿਹੜਾ ਵੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਸਟੋਨ ਦੇ ਬਣੇ ਹੋਏ ਬਹੁਤ ਵੱਡੇ ਵੱਡੇ ਬੰਦ ਲੱਗੇ ਹੋਏ ਨੇ। ਤਾਂ ਸੋ ਪਲੀਜ਼ ਪੋਲੀਟਿਕਸ ਨਹੀਂ ਹੋਣੀ ਚਾਹੀਦੀ, ਬਾਬਾ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਪੋਲੀਟਿਕਸ ਨਾ ਕਰੋ ਯਾਰ। ਔਰ ਭਾਰਤ ਵਿੱਚ ਜਿਹੜਾ ਗੁਰਦੁਆਰਾ ਜਿਹੜਾ ਪਹਿਲੀ ਪਾਤਸ਼ਾਹੀ ਦਾ ਉੜੀਸਾ ਦੇ ਵਿੱਚ ਜਿਹੜਾ ਸ਼ਹੀਦ ਕੀਤਾ ਵਾ, ਅਸੀਂ ਬਹੁਤ ਉਹਦੇ ਸਾਨੂੰ ਦੁੱਖ ਹੈ ਕਿਉਂਕਿ ਜਿਹੜੇ ਜਿਹੜੇ ਬਾਬਾ ਗੁਰੂ ਨਾਨਕ ਸਾਹਿਬ ਦੇ ਮਾਨੀ ਨੇ ਜਾਂ ਜਿਹੜੇ ਉਹਨਾਂ ਨਾਲ ਪਿਆਰ ਕਰਦੇ ਨੇ, ਉਹ ਉਸ ਜਗ੍ਹਾ ਦੇ ਉੱਤੇ ਬਾਬਾ ਗੁਰੂ ਨਾਨਕ ਸਾਹਿਬ ਖੁਦ ਗਏ, ਉਹ ਚਰਨ ਛੂਹਣ ਧਰਤੀ ਸੀ ਔਰ ਉਹਦੀਆਂ ਤਸਵੀਰਾਂ ਦੇਖ ਕੇ ਬਿਲਕੁਲ ਮਨ ਟੁੱਟਿਆ। ਔਰ ਮੈਂ ਫੈਸਲਾ ਕੀਤਾ ਕਿ ਨਹੀਂ, ਅਸੀਂ ਅੱਜ ਹੀ ਜਾ ਕੇ ਜਿਹੜਾ ਵਾ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ ਤੁਹਾਨੂੰ ਜਾ ਕੇ ਵਰਕ ਪ੍ਰੋਗਰੈਸ ਦਿਖਾਉਂਦੇ ਹਾਂ ਕਿ ਕਿੱਦਾਂ ਕਿੱਦਾਂ ਚੱਲ ਰਿਹਾ। ਤੁਸੀਂ ਦੇਖੋ ਤਾਂ ਪਿੱਛੇ ਡਰਿਲਿੰਗ ਚੱਲ ਰਹੀ ਹੈ ਔਰ ਮਾਰਬਲ ਦੀ ਰਗੜਾਈ ਚੱਲ ਰਹੀ ਹੈ। ਇਸ ਪਾਸੇ ਤੁਸੀਂ ਦੇਖਦੇ ਹੋ ਅਗਰ ਤਾਂ ਕਲੀਨਿੰਗ ਚੱਲ ਰਹੀ ਹੈ, ਠੀਕ ਹੈ ਜੀ। ਲੰਚ ਬ੍ਰੇਕ ਹੈ, ਕੁਛ ਲੋਕ ਲੰਚ ਕਰ ਰਹੇ ਨੇ, ਤਾਂ ਸੋ ਕੀਪ ਕੰਟੀਨਿਊ, ਕੀਪ ਟੂ ਵਾਚ, ਯੂ ਆਰ ਵਾਚਿੰਗ ਰੇਡੀਓ ਸਾਡੇ ਵਾਲਾ 87.8 FM ਰੇਡੀਓ ਔਕਲੈਂਡ ਨਿਊਜ਼ੀਲੈਂਡ ਤੋਂ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ। ਥੋੜ੍ਹੀ ਦੇਰ ਬਾਅਦ ਹਾਜ਼ਰ ਹੁੰਦੇ ਹਾਂ ਅਸੀਂ, ਤੁਹਾਨੂੰ ਥੋੜ੍ਹਾ ਜਿੰਨਾ ਹੋਰ ਦਿਖਾਵਾਂਗੇ ਡਿਟੇਲ ਦੇ ਨਾਲ ਚੀਜ਼ਾਂ ਨੂੰ, ਤਾਂ ਕਿ ਤੁਹਾਨੂੰ ਸਮਝ ਆ ਜਾਵੇ ਕਿ ਦਰਬਾਰ ਸਾਹਿਬ ਕਰਤਾਰਪੁਰ ਕੋਰੀਡੋਰ ਦੇ ਅੰਦਰ ਕੀ ਚੱਲ ਰਿਹਾ। ਕੰਮ ਰੁਕਿਆ ਨਹੀਂ ਹੈ, ਬਲਕਿ ਪਹਿਲੇ ਨਾਲੋਂ ਦੁੱਗਣੀ ਸਪੀਡ ਦੇ ਨਾਲ ਕੰਮ ਚੱਲ ਰਿਹਾ। ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ, ਔਰ ਆਲ ਰਾਈਟਸ ਆਰ ਰਿਜ਼ਰਵ ਬਾਈ ਰੇਡੀਓ ਸਾਲੇ ਸਾਡੇ ਵਾਲਾ 87.8 FM ਰੇਡੀਓ ਔਕਲੈਂਡ ਨਿਊਜ਼ੀਲੈਂਡ ਤੋਂ।